ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਧਰਤੀ ਸ਼੍ਰੀ ਮੁਕਤਸਰ ਸਾਹਿਬ ਵਿਖੇ ਸਿੰਘਾਂ ਨਾਲ ਜੰਗ ਦੇ ਮੈਦਾਨ ਵਿੱਚ ਡਟੀ ਮਾਤਾ ਭਾਗ ਕੌਰ ਜੀ ਦੇ ਨਾਮ ਤੇ ਬਣੀ ਵਿਰਾਸਤੀ ਪਾਰਕ ਦੀ ਹਾਲ ਤਰਸਯੋਗ ਬਣੀ ਹੋਈ ਹੈ। ਪਾਰਕ ਦੇ ਮੁੱਖ ਗੇਟ ਤੋਂ ਲੈ ਕੇ ਪਾਰਕ ਦਾ ਹਰ ਹਿੱਸਾ ਟੁੱਟ ਚੁੱਕਾ ਹੈ। ਸਿੱਖ ਇਤਿਹਾਸ ਦੇ ਯੁੱਧਾਂ ਨੂੰ ਦਰਸਾਉਂਦੇ ਇਸ ਪਾਰਕ 'ਚ ਘੋੜ ਸਵਾਰੀ ਕਰਦਿਆਂ ਮਾਈ ਭਾਗੋ ਦੇ ਬੁੱਤ ਸਮੇਤ ਮੁਗਲਾਂ ਨਾਲ ਲੜਦੇ ਸਿੱਖਾਂ ਨੂੰ ਦਰਸਾਉਂਦੇ ਬੁੱਤਾਂ ਦੀ ਤਰਸਯੋਗ ਹਾਲਤ ਦੱਸ ਰਹੀ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦਾ ਪ੍ਰਸ਼ਾਸਨ ਕਿੰਨਾ ਕੁ ਸੁਹਿਰਦ ਹੈ। ਇਸ ਇਤਿਹਾਸਿਕ ਪਾਰਕ 'ਚ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ। ਨਸ਼ੇੜੀਆਂ ਨੇ ਬੁੱਤਾਂ ਦੇ ਹੱਥਾਂ ਵਿੱਚ ਫੜੀਆਂ ਲੋਹੇ ਦੀਆਂ ਕਿਰਪਾਨਾਂ ਅਤੇ ਹੋਰ ਹਥਿਆਰਾਂ ਨੂੰ ਇਹਨਾਂ ਬੁੱਤਾਂ ਵਿੱਚੋਂ ਚੋਰੀ ਕਰ ਲਿਆ ਹੈ, ਜਿਸ ਸੰਬੰਧੀ ਪੁਲਿਸ ਜਾਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਮੁਕਤਸਰ ਸ਼ਹਿਰ ਵਿੱਚ ਦੋ ਬੜਾ ਪਾਰਕ ਹੈ, ਉਹ ਪਾਰਕ ਦਾ ਇੰਪਰੂਵਮੈਂਟ ਹੁਣ ਕਰਨ ਵਾਲਾ ਹੈ, ਦੋਨੋਂ ਪਾਰਕ ਦਾ ਹੈ। ਬਟ ਆਲਰੇਡੀ ਵੀ ਹੈ, ਲੋਕਲ ਗਵਰਨਮੈਂਟ ਡਿਪਾਰਟਮੈਂਟ ਨੇ ਇਸਕਾ ਪ੍ਰੋਜੈਕਟ ਬਣਾਇਆ ਹੈ, ਦੋ ਵਾਰ ਟੈਂਡਰ ਵੀ ਲੱਗ ਚੁੱਕਾ ਹੈ, ਬਟ ਟੈਂਡਰ ਮੇਂ ਕੋਈ ਵੀ ਪਾਰਟੀਸਪੇਟ ਨਹੀਂ ਕੀਆ ਹੈ ਐਜ਼ ਪਰ ਦਾ ਮਿਊਂਸਪਲ ਕਮੇਟੀ ਰਿਪੋਰਟ। ਹੁਣ ਮੈਂ ਉਹਨੂੰ ਇਹ ਹਦਾਇਤ ਕੀਤਾ ਕਿ ਉਹ ਬਾਕੀ ਕਿੰਨੀ ਉਹ ਕੰਮ ਕਰਦੇ ਹੈ ਡਿਵੈਲਪਮੈਂਟਲ ਵਰਕ, ਉਹਨਾਂ ਨੂੰ ਬੁਲਾ ਕੇ ਇੱਕ ਵਾਰ ਮੀਟਿੰਗ ਕਰਨ, ਵਟ ਇਜ਼ ਦਾ ਪ੍ਰੋਬਲਮ ਵਿਦ DPR, ਫਿਰ ਉਸਕਾ ਡਿਸਕਸ ਕਰਕੇ ਉਹ ਦੈਟ ਵੀ ਵਿਲ ਟੇਕ ਅਪ ਵਿਦ ਦਾ ਗਵਰਨਮੈਂਟ। ਉਹ ਫਿਰ ਗਵਰਨਮੈਂਟ ਦਾ ਸਲਾਹ ਲੈ ਕੇ ਉਸ ਹਿਸਾਬ ਨਾਲ ਨਵਾਂ ਟੈਂਡਰ ਕਾਲ ਕਰਨਾ ਹੈ। ਹੋਪਫੁਲੀ ਨੈਕਸਟ ਟੈਂਡਰ ਮੇਂ ਕੋਈ ਨਾ ਕੋਈ ਆ ਜਾਣਗੇ ਕੰਮ, ਦੈਨ ਵੀ ਵਿਲ ਅਲਾਟ ਦਾ ਵਰਕ। ਮੁਕਤਸਰ ਸਾਹਿਬ ਤੋਂ ਕੁਲਦੀਪ ਸਿੰਘ ਦੀ ਰਿਪੋਰਟ, ਦਰਸ਼ਨ TV।